ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੂਪੋਵਾਲੀ ਚਗਾਵਾਂ ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਅਤੇ ਤਹਿਸੀਲ ਮਜੀਠਾ ਅਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਅਤੇ ਤਿੰਨੇ ਕਾਫੀ ਖੂਬਸੂਰਤ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਅਤੇ ਤਿੰਨੇ ਸੂਈਆਂ ਸਵਾਈਆਂ ਵਾ ਅਤੇ ਚੰਗਾ ਦੁੱਧ ਵੀਰ ਜੀ ਹੋਣੀ ਤਿਆਰ ਦੱਸਦੇ ਇਹਨਾਂ ਦੇ ਕੋਲ। ਗੱਲਬਾਤ ਹੁਣ ਆਪਾਂ ਕਰਦੇ ਹਾਂ ਅਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਵਧੀਆ ਵਧੀਆ, ਤੁਸੀਂ ਦੱਸੋ? ਠੀਕ ਠਾਕ ਵੀਰ ਜੀ, ਸਭ ਠੀਕ ਠਾਕ ਜੀ। ਤੇ ਵੇਖ ਗਿਆ ਜੀ ਉਹਦੇ ਨਾਲ ਮਾਲ? ਹਾਂਜੀ ਵੇਖ ਗਿਆ ਵੀਰ ਜੀ। ਅੱਛਾ ਜੀ, ਹਾਂਜੀ। ਤੇ ਅੱਜ ਵੀ ਭਾਵੇਂ ਪਸ਼ੂ ਮਹੀਨੇ 'ਚ ਭਾਵੇਂ ਇੱਕ ਹੀ ਵੀਡੀਓ ਪਵੇ, ਪਰ ਹਾਂਜੀ ਲਿਆਉਣੇ ਲੱਭ ਕੇ ਫਿਰ ਸੋਹਣੇ ਹੀ ਆ ਪਸ਼ੂ, ਹੈ ਨਾ? ਤੇ ਨਾਮ ਦੱਸ ਦੇ ਕਰੀ ਆਪਣਾ। ਨਾਮ ਹਰਵੰਤ ਸਿੰਘ ਜੀ। ਹਾਂਜੀ। ਪਿੰਡ ਚਗਾਵਾਂ ਰੂਪੋਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਠੀਕ ਹੈ ਜੀ, ਤੇ ਲੱਗੇ ਜਨਮ ਸਥਾਨ ਬਾਬਾ ਜੀ, ਹੈ ਨਾ, ਕੱਥੂ ਨੰਗਲ। ਹਾਂਜੀ ਠੀਕ ਹੈ। ਤੇ ਸ਼ੁਰੂਆਤ, ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਆਪਣਾ। 76580। ਹਾਂਜੀ। 37। ਠੀਕ ਹੈ ਜੀ। ਤੇ ਆ ਪਹਿਲੇ ਨੰਬਰ ਵਾਲੀ ਤਾਂ ਸ਼ੁਰੂਆਤ ਕਰ ਲਈਏ। ਕਾਫੀ ਖੂਬਸੂਰਤ ਵੈਰ ਆ, ਚੰਗੇ ਕੱਦ ਕਾਟਦੀ ਆ ਤੇ ਚਿਹਰਾ ਵੀ ਇਹਦਾ ਕਾਫੀ ਸੋਹਣਾ ਵਾ, ਆ ਦੇਖ ਸਕਦੇ। ਤੇ ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਕਿੰਨਾ ਕੁ ਚਿਹਰਾ ਹੋ ਗਿਆ ਜਵੀਰ ਜੀ ਇਹਨੂੰ ਸੂਈ ਨੂੰ? ਇਹਨੂੰ ਸੂਈ ਨੂੰ ਵੀਰ ਜੀ ਅਜੇ 8ਵਾਂ ਦਿਨ ਹੈ ਜੀ। 8ਵਾਂ ਦਿਨ ਆ? ਹਾਂਜੀ। ਤੇ ਮੌਕੇ ਤੇ ਕਿੱਦਾਂ ਦੁੱਧ ਤਿਆਰ ਕਰ ਗਈ ਜੀ? 20 ਤੋਂ ਬਾਹਰ ਹੈ ਜੀ, 20 ਤੋਂ ਪਲੱਸ ਹੀ ਆ। 20 ਤੋਂ ਪਲੱਸ ਹੀ ਆ ਜਿਹੜਾ ਘਰੋਂ ਚਵਾ ਕੇ ਦੋਗੇ? ਹਾਂਜੀ ਹਾਂਜੀ, ਫੁੱਲ ਗਰੰਟੀ ਦਵਾਂਗੇ ਜੀ। ਅੱਛਾ, ਹਾਂਜੀ। ਕਿੰਨਾ ਕੁ ਦੁੱਧ ਚਵਾ ਜੂਗੀ ਇਹ? ਦੁੱਧ ਵੀ 25 ਤੋਂ ਪਲੱਸ ਜਾਏਗੀ। ਅੱਛਾ, ਹਾਂਜੀ, 25 ਤੋਂ ਪਲੱਸ ਚੱਲ ਜੂਗੀ। ਹਾਂਜੀ। ਤੇ ਦੂਜੀ ਗੱਲ ਹਰਪ੍ਰੀਤ ਵੀਰ ਜੀ, ਦੁੱਧ ਸੇਵਾ ਦਾ। ਹਾਂਜੀ ਹਾਂਜੀ ਹਾਂਜੀ, ਜੇ ਕੋਈ ਜਾ ਕੇ ਪੱਠਾ ਨਾ ਕੋਈ ਪਾਉ ਤੇ ਦੁੱਧ ਕਿੱਥੋਂ ਦੇ ਦੂ, ਜੇ ਕੋਈ ਸਾਂਭੂ ਤੇ 25 ਤੋਂ ਪਲੱਸ ਜਾਊ ਜੀ। ਅੱਛਾ, ਚੰਗੀ ਸਾਂਭ ਕਰੂਗਾ, ਹੈ ਨਾ? ਬਾਕੀ ਚਲੋ ਵੈੜਾ ਸੋਹਣੀ ਆ, ਦੱਸਦੀ ਆਪ ਹੀ। ਲਿਆ ਫਿਰ ਖੋਲੋ ਹਾਂ ਤੋਰੀਏ ਇਹਨੂੰ ਇੱਕ ਵਾਰੀ। ਆ ਚਿਹਰਾ ਜਿਹੜਾ ਇਹਦਾ ਇੱਕ ਵਾਰੀ ਲੱਗ ਤਾਂ ਦੇਖ ਸਕਦੇ ਜੀ, ਕਾਫੀ ਸੋਹਣਾ ਵਾ। ਨਹੀਂ ਮੈਡਮ ਜੀ, ਆ ਦੇਖ ਸਕਦੇ ਜੀ, ਕਾਫੀ ਚੰਗੀ ਤਿਆਰ ਹੋਈ ਹੈ, ਕੱਦ ਕਾਠ ਵੀ ਚੰਗਾ। ਸਿੱਧੀ ਲਾ ਜਾਵੇ ਜੀ ਤੋਰਦੇ ਇੱਕ ਵਾਰੀ, ਝੱਬੂ ਤੋਂ ਤੁਰਨ ਦਾ ਥੋੜ੍ਹਾ ਜਿਹਾ ਕਰਦੀ। ਮੌਕੇ 'ਤੇ ਜਿਹੜਾ 20 ਲੀਟਰ ਤਿਆਰ ਦੱਸਦੇ ਇਹਦੇ ਕੋਲ, ਅਤੇ 25 ਲੀਟਰ ਤੱਕ ਜਿਹੜਾ ਕਹਿੰਦੇ ਕਿ ਚਵਾ ਜੂਗੀ। ਬਾਕੀ ਹਵਾਨੇ ਤੇ ਪਿੱਛੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਕੀ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ? ਮੁੱਲ ਵੀਰ ਜੀ ਜਿਹੜੀ ਲੈਣ ਦੇਣ ਵਾਲੀ ਗੱਲ ਕਰਾਂਗੇ, ਆਹੋ ਇਹ ਲੈਣ ਦੇਣ ਵਾਲੀ ਗੱਲ ਕਰਿਓ, 75,000 ਦੀ ਬੱਚੀ ਦੇ ਦਾਂਗੇ। ਅੱਛਾ, 75,000 ਦੀ ਦੇ ਦੋਗੇ? ਹਾਂਜੀ। ਮੌਕੇ ਤੇ ਹੋ ਜਾਊਗਾ ਮਾਨਤਾ? ਹੋ ਜਾ, ਥੋੜਾ ਬਹੁਤਾ ਮਾਨਤਾ। ਚਲੋ ਕੋਈ ਫੋਨ ਲਾਵੇ, ਹੈ ਨਾ, ਮੌਕੇ ਤੇ ਮਾਨਤਾ ਨਾ ਹੋ ਜਾਊਗਾ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਕਾਫੀ ਖੂਬਸੂਰਤ ਆ ਇਹ ਵੀ, ਤੇ ਇਹਦਾ ਵੀ ਥਣਾਂ ਦਾ ਸਾਈਜ਼ ਤੇ ਗੈਪ ਦੇਖ ਸਕਦੇ ਜੇ ਇੱਕ ਵਾਰੀ। ਤੇ ਮਿਲਕਵੇਨ ਵੀ ਚੰਗੀ ਲੱਗੀ, ਕਾਫੀ ਮੋਟੀ ਮਿਲਕਵੇਨ ਲੱਗੀ ਆ। ਦੱਸੀ ਇਹਦੇ ਬਾਰੇ? ਇਹਦਾ ਵੀ ਜਵਾਕ ਹੈ ਨਹੀਂ ਜੇ। ਅੱਛਾ, ਇਹਦਾ ਬੱਚਾ ਪਿਛਲੇ ਘਰੋਂ ਵੀ ਇਦਾਂ ਹੀ ਆਈ ਜੀ। ਅੱਛਾ, ਮੈਂ ਨਹੀਂ ਕਹਿੰਦਾ ਇਹ ਮਹੀਨੇ ਦੀ ਸੂਈ ਹੈ, 2 ਮਹੀਨੇ ਦੀ ਸੂਈ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਅੱਛਾ, ਮੌਕੇ ਤੇ ਜਿਹੜਾ ਦੁੱਧ ਆ 12 ਤੋਂ ਉੱਪਰ ਆ। ਅੱਛਾ, ਹਾਂਜੀ, 12 ਤੋਂ ਉੱਪਰ ਹੀ ਜਿਹੜਾ ਵੀ ਕੋਈ ਚੰਗੀ ਸਾਂਭ ਵਾਲਾ ਲੈ ਜੂਗਾ ਤੇ 15 ਕਿਲੋ ਦੁੱਧ ਭਰ ਜੂਗੀ। ਅੱਛਾ, ਸੂਈ ਦੀ ਮੈਂ ਕੋਈ ਗਰੰਟੀ ਨਹੀਂ ਦਿੰਦਾ ਵੀ। ਅੱਛਾ, ਹਾਂਜੀ, ਤੇ ਮੌਕੇ ਤੇ ਜਿਹੜਾ ਇਹਦੇ ਕੋਲ, ਹਾਂਜੀ, 12 ਲੀਟਰ ਹੈਗਾ। ਮੈਂ ਨਾ ਫੁੱਲ ਦੀ ਇਸ ਗੱਲ ਦੀ, ਇਸ ਚੀਜ਼ ਦੀ ਇਹ ਫੁੱਲ ਗਰੰਟੀ ਆ ਵੀ ਘਰ ਆਵੇ, ਦੋ ਟਾਈਮ ਚੋ ਦੁੱਧ ਦੇ, ਜਿਹੜਾ ਦੁੱਧ ਪੂਰਾ ਨਿਕਲੂਗਾ, ਜਿਹੜਾ ਜੋ ਤੁਹਾਡੇ ਹੱਥ ਵਾਸਤੇ ਜਾਂ ਜਾਂ ਜੇ ਘਰ ਨਿਕਲੇਗਾ ਤੇ ਉਹਦਾ ਆਉਣ ਜਾਣ ਦਾ ਖਰਚਾ ਦੇਵਾਂਗਾ ਵੀ। ਅੱਛਾ, ਹਾਂਜੀ, ਦੁੱਧ ਦਾ ਨਹੀਂ ਕੋਈ ਉੱਪਰ ਥੱਲੇ ਹੁੰਦਾ। ਦੇਖੋ ਵੀਰ ਜੀ, ਮੁੜ ਕੇ ਕੰਪਲੇਂਟ ਕਰਨੀ ਉਹ ਗੱਲ ਮਾੜੀ ਆ, ਹਾਂਜੀ, ਇੱਥੇ ਤਸੱਲੀ ਕਰੇ ਗੱਲ, ਇੱਥੇ ਕੋਈ ਤਸੱਲੀ ਕਰੇ, ਹੈ ਨਾ, ਚੰਗੀ ਤਰ੍ਹਾਂ ਆਪਣਾ ਵੇਚ ਕੇ ਖੜੇ। ਬਿਲਕੁਲ। ਤੇ ਇਹਦਾ ਫਿਰ ਕੀ ਮੁੱਲ ਰੱਖਣਾ ਜੀ? ਇਹ ਵੀ ਜੀ ਦੇ ਦਾਂਗੇ 35,000 ਦੀ। ਇਹ 35,000 ਦੀ ਦੇ ਦੋਗੇ 12 ਲੀਟਰ ਦੁੱਧ ਚਵਾ ਕੇ? ਹਾਂਜੀ, ਫੁੱਲ ਗਰੰਟੀ ਹੈ। ਤੇ ਸੂਆ ਕਿੰਨਾ ਜੀ ਇਹਦਾ? ਸੂਆ ਦੂਜਾ ਵੀ। ਅੱਛਾ, ਇਹਦਾ ਵੀ ਦੂਸਰਾ ਸੂਆ ਹੀ ਹੈ। ਹਾਂਜੀ, ਲਿਆ ਫਿਰ ਤੋਰ ਦੋ ਹਾਂ ਵੀਰ ਜੀ ਇਹਨੂੰ। ਮੌਕੇ ਤੇ 12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਚਵਾ ਕੇ ਦੇਵਾਂਗੇ। ਉਮੀਦ ਹੈ ਕਿ ਇਹਨੇ ਸੱਜੇ ਤੋਂ ਦੁੱਧ ਚੰਗਾ ਕੱਢਿਆ ਹੋਊਗਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ, ਅਤੇ ਬੋਡੀ ਸਟਰਕਚਰ ਵੀ ਜਿਹੜਾ ਚੰਗਾ ਵਾ ਇਹਦਾ। ਹਾਂ, ਦੇਖ ਸਕਦੇ ਹਵਾਨਾ ਇਹਦਾ। ਹੁਣ ਜਿਹੜੀ ਐਂਡ 'ਤੇ ਇੱਕ ਤੁਹਾਨੂੰ ਤੀਸਰੇ ਨੰਬਰ 'ਤੇ ਦਿਖਾਉਣੀ ਆ, ਇਹ HF ਕਰੋਸ 'ਚ ਆ ਗਈ ਜਿਹੜੀ,
ਤੇ ਥਣ ਜਿਹੜਾ ਇਹਦੇ ਕੋਲ ਵੀ ਬੜਾ ਲਾਜਵਾਬ ਲੱਗਾ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕਵੇਨ ਵੀ ਚੰਗੀ ਲੱਗੀ ਆ ਆਹ ਜਿਹੜੇ ਬੱਚੇ ਆ ਇਹਨਾਂ ਦੇ ਦੋਵਾਂ ਦੇ ਮਗਰ ਹੀ ਬੱਚੇ ਆ ਇੱਕ ਪਹਿਲੇ ਨੰਬਰ ਵਾਲੀ ਦਾ ਵਾ ਤੇ ਇੱਕ ਬੱਚਾ ਜਿਹੜਾ ਇਹਦਾ ਵਾ ਆਹ ਜਿਹੜਾ ਇਹਦਾ ਵਾ ਤੇ ਆਹ ਜਿਹੜਾ ਪਹਿਲੇ ਨੰਬਰ ਵਾਲੀ ਦਾ ਵਾ ਇਹਦੇ ਬੈਣੀ ਵਾਲੇ ਪਾਸੇ ਤੋਂ ਵੀ ਦੇਖ ਸਕਦੇ ਜੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਕਾਫੀ ਖੂਬਸੂਰਤ ਦਿਖਣ ਦੀਆਂ ਮਿਲਕਵੇਨ ਵੀ ਚੰਗੀ ਲੱਗੀ ਆ ਬਾਕੀ ਚਲੋ ਜਿੰਨੀ ਵੀ ਆ ਹੈਗੀ ਜਿਹੜੀ ਸਾਫ਼ ਸੁਥਰੀ ਆ ਬਾਕੀ ਕਾਦੇ ਦਾ ਉਹਨਾਂ ਜਿੱਡਾ ਤਾਂ ਭਾਵੇਂ ਨਹੀਂ ਆ ਅਤੇ ਉਂਝ ਜਿਹੜੀ ਸਾਫ਼ ਸੁਥਰੀ ਆ ਦੱਸੀਏ ਵੀਰ ਜੀ ਇਹਦੇ ਬਾਰੇ ਵੀ ਇਹ ਵੀਰ ਜੀ ਘਰੋਂ ਲਈ ਕਿਸੇ ਦਿਨ ਦੂਸਰਾ ਸੁਭਾਅ ਆਉਂਦੇ ਸੀ ਅੱਛਾ ਮੂੰਹ ਜਵਾਨ ਆ ਅੱਛਾ ਹੋ ਸਕਦਾ ਤੀਸਰਾ ਹੀ ਹੋਵੇ ਐਵੇਂ ਤੂੰ ਕੁਫਰ ਨਹੀਂ ਜੇ ਤੋਲਣਾ ਠੀਕ ਹੈ ਮੈਂ ਇਹਨੂੰ ਆਖੀ ਜਾਵੇ ਗਰੰਟੀ ਨਾ ਦੂਜੇ ਜਿਹੜੀ ਦੂਜੇ ਆ ਤੇ ਉਹਨੂੰ ਗਰੰਟੀ ਨਾ ਦੂਜੇ ਕਵਾਂਗੇ ਠੀਕ ਹੈ ਜੀ ਹਾਂਜੀ ਤੇ ਦੁੱਧ ਇਸ ਕੋ ਇਸ ਟਾਈਮ ਤੇ 13 ਤੋਂ ਪਲੱਸ ਹੀ ਆ 13 ਮਤਲਬ ਬੋਲਾ ਗਿਣੋ 6ਵਾਂ ਦਿਨਾਂ ਚ ਸੂਈ ਨੂੰ ਅੱਛਾ 6ਵਾਂ ਦਿਨ ਹੀ ਆ ਹਾਂਜੀ ਇਹ ਕਿੰਨਾ ਚਵਾਈ ਜਾਓਗੇ ਇਹ ਵੀ ਜੀ ਮਤਲਬ 14 15 ਕਿਲੋ ਦੇ ਚਵਾ ਜੂ ਜ਼ਿਆਦਾ ਤਾਂ ਨਹੀਂ ਇਹ ਚਵਾ ਸਕਦੇ 14 15 ਕਿਲੋ 15 ਤੱਕ ਜਿਹੜਾ ਇਹ ਚੱਲ ਜੂਗੀ ਹਨਾ ਲਿਆ ਫਿਰ ਤੋਰ ਦੀ ਇਹਨਾਂ ਫੇਰ ਹੀ ਇਹਦਾ ਮੁੱਲ ਪੁੱਛਦੇ ਆਪਾਂ ਬਾਕੀ ਰੰਗ ਬੜੇ ਖੂਬਸੂਰਤ ਆ ਸਾਰੀਆਂ ਦੇ ਇਹੋ ਜਿਹਾ ਪਸ਼ੂ ਕਿੱਲੇ ਤੇ ਬੱਜਾ ਵੀ ਸੋਹਣਾ ਲੱਗਦਾ ਵਾ ਜਿਸ ਤਰ੍ਹਾਂ ਬਾਕੀ ਜਿਹੜੀਆਂ ਦੋਵੇਂ ਗਾਵਾਂ ਸੀ ਉਹ ਵੱਡੀਆਂ ਸੀ ਇਹਦਾ ਉਹਨਾਂ ਦੇ ਮੁਕਾਬਲੇ ਬਹੁਤਾ ਵੱਡਾ ਕੱਦ ਨਹੀਂ ਆ ਪਰ ਠੀਕ ਹੈ ਕੱਦ ਜਿਹੜਾ ਨੋਰਮਲ ਆਪਣੇ ਗਾਵਾਂ ਦਾ ਕੱਦ ਹੁੰਦਾ ਵਾ ਇੱਧਰ ਬਾਕੀ ਥੱਲਿਓਂ ਕਾਫੀ ਸੋਹਣੀ ਤਿਆਰ ਹੋਈ ਆ 15 ਲੀਟਰ ਤੱਕ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਜਿਹੜਾ ਚਵਾਈ ਜਾਊਗੀ ਤੇ ਇਹਦਾ ਫਿਰ ਕੀ ਮੁੱਲ ਰੱਖਣਾ ਵੀਰ ਜੀ ਇਹ ਦੇ ਦਾਂਗੇ 38000 ਦੀ ਅੱਛਾ ਇਹ 38000 ਦੀ ਦੇ ਦਾਂਗੇ ਹਾਂਜੀ ਦੇ ਦਾਂਗੇ ਚਲੋ ਜੇ ਕੋਈ ਜੋੜਾ ਖੜੂਗਾ ਮਾਨਤਾ ਨਾ ਹੋਰ ਕਰ ਦੂਗਾ ਹੋ ਜੀ ਭਾਈ ਠੀਕ ਹੈ ਵੀਰ ਜੀ ਹੋਰ ਕੁਛ ਕਹਿਣਾ ਫਿਰ ਕਹਿਣਾ ਇਹ ਹੈ ਵੀਰ ਜੀ ਮਤਲਬ ਗਾਹਕ ਨੂੰ ਬੇਨਤੀ ਵੀ ਆ ਇਹਨਾਂ ਵੀਰਾਂ ਨੇ ਖਰੀਦਣੀਆਂ ਹਾਂਜੀ ਵੀ ਗਰੰਟੀ ਜੇ ਤੁਸੀਂ ਆਖੋ ਨਾ ਦੁੱਧ ਦੀ ਹਾਂਜੀ ਉਹ ਮੁਸ਼ਕਲ ਜੇ ਇੱਥੋਂ ਚੋ ਕੇ ਖੜੋ ਸਲੀ ਕਰਕੇ ਖੜੋ ਇੱਥੇ ਜਿੰਨਾ ਮੈਂ ਦੁੱਧ ਕਹਿਣ ਦਿਆਂ ਜੇ ਘੱਟ ਉਹਦੇ ਜੋ ਮਰਜ਼ੀ ਡੰਨ ਪਾ ਦਿਓ ਅੱਛਾ ਬਾਅਦ ਵਿੱਚ ਜਾ ਵੀਰ ਜੀ ਕੋਈ ਤੁਹਾਨੂੰ ਕਵੇ ਜਾਂ ਮੈਨੂੰ ਕਵੇ ਉਹ ਗੱਲ ਨਹੀਂ ਜਾਂਦੀ ਹਾਂਜੀ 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 ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ ਵਾਹ ਭਰੀ ਚੀਜ਼ ਆ ਇਹ ਚੀਜ਼ ਦੀ ਗਰੰਟੀ ਜਿਹੜਾ ਮੰਗਦਾ ਉਹ ਵੀ ਗਲਤ ਹੈ ਵੀਰ ਠੀਕ ਹੈ ਜੀ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਬਾਕੀ ਕੋਈ ਵੀਰ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।